ਕੀ ਤੁਸੀਂ ਕਰਜ਼ੇ ਦੇ ਬੋਝ ਹੇਠ ਦੱਬੇ ਹੋ? ਸਮਝ ਨਹੀਂ ਆਉਂਦਾ ਕੀ ਕਰੋ? ਫਾਈਨੈਂਸ਼ੀਅਲ ਪ੍ਰੋਬਲਮਸ ਤੁਹਾਡੀ ਫੈਮਿਲੀ ਲਾਈਫ ਦੇ ਉੱਤੇ ਮਾੜਾ ਅਸਰ ਪਾ ਸਕਦੀਆਂ ਹਨ। ਜੇ ਤੁਸੀਂ ਇਸ ਮੁਸ਼ਕਲ 'ਚ ਹੋ ਤਾਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ। ਅਸੀਂ ਤੁਹਾਡੇ ਕਰਜ਼ੇ ਨੂੰ ਵੱਧ ਤੋਂ ਵੱਧ ਘਟਾ ਕੇ ਰਹਿੰਦੀ ਰਕਮ ਨੂੰ ਇੰਟਰਸਟ ਫ੍ਰੀ ਕਿਸ਼ਤਾਂ 'ਚ ਬਦਲ ਸਕਦੇ ਹਾਂ। ਅਸੀਂ ਤੁਹਾਨੂੰ ਕਰਜ਼ੇ ਤੋਂ ਮੁਕਤ ਕਰਾ ਕੇ ਨਵੀਂ ਜ਼ਿੰਦਗੀ ਜੀਣ ਵਿੱਚ ਤੁਹਾਡੀ ਮਦਦ ਕਰ ਸਕਦੇ ਹਾਂ। 1-866-790-8984 Business Solutions ਤੁਹਾਡੀ ਪਰੇਸ਼ਾਨੀ ਵਿੱਚ ਤੁਹਾਡਾ ਸਾਥੀ। ਸੋ ਸਵਾਗਤ ਜੀ ਇੱਕ ਵਾਰ ਫਿਰ ਆਪ ਸਭ ਦਾ ਬ੍ਰੇਕ ਤੋਂ ਬਾਅਦ। ਅੱਜ ਦੇ ਸੈਗਮੈਂਟ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਦੇ ਉੱਤੇ ਸਾਂਝ ਪਾਵਾਂਗੇ। ਮੇਰੇ ਨਾਲ ਸਾਥ ਦੇਣਗੇ ਗਿਆਨੀ ਜਸਬੀਰ ਸਿੰਘ ਜੀ, ਜਿਹੜੇ ਕਿ ਮੁੱਖ ਸੇਵਾਦਾਰ ਵਜੋਂ ਗੁਰਦੁਆਰਾ ਸਾਹਿਬ ਅਕਾਲੀ ਸਿੰਘ ਸੁਸਾਇਟੀ ਵੈਂਕੂਵਰ ਵਿੱਚ ਸੇਵਾ ਨਿਭਾ ਰਹੇ ਨੇ। ਅੱਜ ਸਿੱਖਾਂ ਦੇ ਵਿੱਚ ਬਹੁਤ ਵਹਿਮ ਭਰਮ ਭਾਰੂ ਹੋ ਗਏ ਮ੍ਰਿਤਕ ਸੰਸਕਾਰ ਦੇ ਸਮੇਂ। ਗੁਰੂ ਸਾਹਿਬ ਨੇ ਤਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਕੱਢਿਆ ਸੀ, ਲੇਕਿਨ ਅੱਜ ਅਸੀਂ ਦੇਖ ਰਹੇ ਹਾਂ ਕਿ ਉਹੀ ਚੀਜ਼ਾਂ ਸਾਡੇ 'ਤੇ ਭਾਰੂ ਹੁੰਦੀਆਂ ਜਾ ਰਹੀਆਂ ਨੇ ਜਿੱਥੋਂ ਸਾਨੂੰ ਵਰਜਿਤ ਕੀਤਾ ਗਿਆ ਸੀ। ਆਓ ਇਸ ਸੰਬੰਧ ਵਿੱਚ ਜਾਣਕਾਰੀ ਲੈਂਦੇ ਹਾਂ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਤੋਂ। ਜੀ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ, ਸਿੱਖਾਂ ਨੂੰ ਤਾਂ ਇੱਕ ਬੜਾ ਸਿੰਪਲ ਵੇ ਆਫ ਲਾਈਫ ਗੁਰੂ ਸਾਹਿਬ ਨੇ ਦੱਸਿਆ ਸੀ, ਕੋਈ ਇਫਸ ਐਂਡ ਬਟਸ ਨਹੀਂ, ਕੋਈ ਡਬਲ ਸਟੈਂਡਰਡ ਵਾਲੀ ਗੱਲ ਨਹੀਂ ਕੀਤੀ ਗੁਰੂ ਸਾਹਿਬ ਨੇ ਗੁਰਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ। ਪਰ ਅੱਜ ਮ੍ਰਿਤਕ ਸੰਸਕਾਰ ਦੇ ਸਮੇਂ ਅਸੀਂ ਦੇਖ ਰਹੇ ਹਾਂ ਕਿ ਜਿਹੜੀਆਂ ਚੀਜ਼ਾਂ ਤੋਂ ਗੁਰੂ ਸਾਹਿਬ ਗੁਰਬਾਣੀ ਵਿੱਚ ਉਹਨਾਂ ਨੂੰ ਰੋਕ ਰਹੇ ਨੇ, ਉਹੀ ਚੀਜ਼ਾਂ ਨੂੰ ਅਸੀਂ ਅੱਜ ਲਾਗੂ ਕਰਕੇ ਇਹਨਾਂ ਸਮਿਆਂ ਦੌਰਾਨ ਜੋ ਕੁਝ ਗੁਰਦੁਆਰਿਆਂ 'ਚ ਹੋ ਰਿਹਾ, ਜੋ ਕੁਝ ਬਾਹਰ ਹੋ ਰਿਹਾ, ਉਹ ਬਿਲਕੁਲ ਮਨਮਤ ਲੱਗਦੀ। ਕੀ ਇਹ ਸਹੀ ਹੈ ਜੀ? ਜੀ ਬਿਲਕੁਲ, ਤੁਸੀਂ ਠੀਕ ਆਖਿਆ ਕਿ ਸਾਡੇ ਵਿੱਚ ਕਰਮ ਖਾਣ ਜਾਂ ਵਹਿਮ ਭਰਮ ਦਾ ਕੋਈ ਥਾਂ ਹੈ ਹੀ ਨਹੀਂ। ਪਰ ਬਦਕਿਸਮਤੀ ਸਾਡੀ ਇਹ ਹੈ ਕਿ ਅਸੀਂ ਦੂਜਿਆਂ ਨਾਲੋਂ ਵੱਧ ਕਰਮ ਕਾਂਡੀ ਔਰ ਵਹਿਮਾਂ ਭਰਮਾਂ ਦਾ ਸ਼ਿਕਾਰ ਹੋਏ ਪਏ ਹਾਂ ਜੀ। ਔਰ ਇਹ ਨਹੀਂ ਕਿ ਅਸੀਂ ਅੱਜ ਹੀ ਆ, ਬਲਕਿ ਗੁਰੂ ਸਾਹਿਬਾਨ ਦੇ ਸਮੇਂ ਤੋਂ ਬਾਅਦ, ਖਾਸ ਤੌਰ 'ਤੇ ਜਦੋਂ ਸਿੱਖਾਂ ਨੂੰ ਜੰਗਲਾਂ ਵਿੱਚ ਰਹਿਣਾ ਪਿਆ, ਘਰ ਘਰ ਛੱਡਣ ਲਈ ਮਜਬੂਰ ਹੋਣਾ ਪਿਆ, ਕਿਉਂਕਿ ਹਾਲਾਤ ਐਸੇ ਬਣ ਚੁੱਕੇ ਸੀ ਜੀ, ਉਹਨਾਂ ਨੂੰ ਆਪਣੀ ਹੋਂਦ ਕਾਇਮ ਕਰਨ ਲਈ ਬੜਾ ਸਟਰਗਲ ਕਰਨਾ ਪਿਆ। ਉਸ ਸਮੇਂ ਸਾਡੇ ਜਿਹੜੇ ਮੁੱਖ ਗੁਰਦੁਆਰੇ ਆ, ਇਤਿਹਾਸਕ ਗੁਰਦੁਆਰੇ ਆ, ਉਹ ਜਿਹੜਾ ਪ੍ਰਬੰਧ ਸੀ ਉਹ ਨਰੋਲ ਸਿੱਖਾਂ ਦੇ ਹੱਥ ਵਿੱਚ ਨਾ ਰਿਹਾ ਜੀ। ਔਰ ਜੋ ਕੁਝ ਗੁਰਦੁਆਰਿਆਂ ਵਿੱਚ ਉਸ ਸਮੇਂ ਪ੍ਰਚਲਿਤ ਹੋ ਗਿਆ, ਉਹਦਾ ਸਿੱਖੀ ਜੀਵਨ ਜਾਚ ਨਾਲ ਕੋਈ ਸੰਬੰਧ ਨਹੀਂ ਸੀ ਜੀ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ ਜੀ, ਪਰ ਜੋ ਕੁਝ ਉੱਥੇ ਪ੍ਰਚਾਰਿਆ ਜਾਂਦਾ ਸੀ ਉਹਦਾ ਸਿੱਖ ਧਰਮ ਨਾਲ ਕੋਈ ਸੰਬੰਧ ਨਹੀਂ ਸੀ। ਰਾਈਟ। ਭਾਵੇਂ ਜਦੋਂ ਸਿੰਘ ਸਭਾ ਲਹਿਰ ਚੱਲੀ ਜਾਂ ਇਸ ਤੋਂ ਪਹਿਲਾਂ ਗੁਰਦੁਆਰਾ ਸਰਦਾਰ ਲਹਿਰ ਚੱਲੀ, ਸਿੰਘ ਸਭਾ ਲਹਿਰ ਇਸ ਤੋਂ ਪਹਿਲਾਂ ਚੱਲੀ ਔਰ ਬਾਅਦ ਗੁਰਦੁਆਰਾ ਸਰਦਾਰ ਲਹਿਰ ਚੱਲੀ, ਇਹਨਾਂ ਨੇ ਬੜਾ ਯਤਨ ਕੀਤਾ, ਕਈ ਪੱਖਾਂ ਤੋਂ ਬੜਾ ਉਸਾਰੂ ਰੋਲ ਅਦਾ ਕੀਤਾ ਜੀ। ਔਰ ਗੁਰਦੁਆਰਿਆਂ ਨੂੰ ਜਦੋਂ ਇਹਨਾਂ ਦਾ ਪ੍ਰਬੰਧ ਮਹੰਤਾਂ ਨੂੰ ਖੋਹ ਕੇ ਸਿੱਖ ਸੰਗਤਾਂ ਨੇ ਆਪਣੇ ਹੱਥ ਵਿੱਚ ਲੈ ਲਿਆ, ਔਰ ਉਸ ਸਮੇਂ ਇਹਨਾਂ ਨੇ ਸਭ ਤੋਂ ਪਹਿਲਾਂ ਇਹ ਪ੍ਰਬੰਧ ਕੀਤਾ ਕਿ ਜਿਹੜੇ ਆ ਮਰਿਆਦਾ ਜਿਹੜੀ ਆ ਉਹਦਾ ਏਕੀਕਰਨ ਕੀਤਾ ਜਾਏ ਠੀਕ। ਔਰ ਉਸ ਸਮੇਂ ਬੜੀ ਮਿਹਨਤ ਨਾਲ, ਜੋ ਉਸ ਸਮੇਂ ਕਿਉਂਕਿ ਅੱਜ ਭਾਵੇਂ ਬਹੁਤ ਕੁਝ ਬਦਲ ਚੁੱਕਾ ਔਰ ਉਹਦੇ 'ਚ ਹੋਰ ਨਿਖਾਰ ਦੀ ਜ਼ਰੂਰਤ ਆ ਜੀ, ਪਰੰਤੂ ਉਸ ਸਮੇਂ ਵੱਲ ਜਦੋਂ ਝਾਂਤੀ ਮਾਰੀਏ ਤਾਂ ਅਸੀਂ ਦੇਖਦੇ ਹਾਂ ਕਿ ਉਸ ਸਮੇਂ ਜਿਹੜਾ ਸਾਡੇ ਬਜ਼ੁਰਗਾਂ ਨੇ ਕੰਮ ਕੀਤਾ ਉਹ ਬੜਾ ਸ਼ਲਾਘਾਯੋਗ ਸੀ ਜੀ। ਜੇਕਰ ਅੱਜ ਅਸੀਂ ਕਰਨਾ ਚਾਹੀਏ ਤਾਂ ਅੱਜ ਅਸੀਂ ਉਹ ਨਹੀਂ ਕਰ ਸਕਦੇ ਜੀ। ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਕੁਝ ਗੱਲਾਂ ਜਿਹੜੀਆਂ ਹੈ ਕਿ ਸਾਨੂੰ ਉਹਨੂੰ ਹੋਰ ਨਿਖਾਰਨ ਦੀ ਜ਼ਰੂਰਤ ਆ। ਰਾਈਟ। ਪਰ ਫਿਰ ਵੀ ਜੋ ਉਹਨਾਂ ਨੇ ਆਪਣੇ ਸਮੇਂ ਵਿੱਚ ਜਿੰਨਾ ਕੁ ਉਪਰਾਲਾ ਕੀਤਾ ਉਹ ਬੜਾ ਸ਼ਲਾਘਾਯੋਗ ਸੀ ਜੀ। ਪਰ ਜਿਸ ਸੰਸਥਾ ਨੇ, ਸਾਡੀ ਸ਼੍ਰੋਮਣੀ ਸੰਸਥਾ ਨੇ ਇਹਨੂੰ ਅੱਗੇ ਹੋ ਕੇ ਛੁਪਵਾਇਆ, ਇਹ ਪ੍ਰਬੰਧ ਕੀਤਾ, ਉਹ ਬੁਰੀ ਤਰ੍ਹਾਂ ਫੇਲ ਹੋ ਗਈ ਇਹਨੂੰ ਸਿੱਖ ਸੰਗਤਾਂ ਤੱਕ ਅਪਣਾਉਣ ਜੀ। ਔਰ ਇੱਥੋਂ ਤੱਕ ਕਿ ਉਹ ਖੁਦ ਜਿਹੜੇ ਉਹਨਾਂ ਦੇ ਪ੍ਰਬੰਧ ਹੇਠਾਂ ਗੁਰਦੁਆਰੇ ਸਾਹਿਬਾਨ ਹਨ ਉਹਨਾਂ ਵਿੱਚ ਵੀ ਉਹਨੂੰ ਲਾਗੂ ਨਹੀਂ ਕਰ ਸਕੀ, ਔਰ ਸੰਗੋਂ ਹੋਰ ਜ਼ਿਆਦਾ ਜਿਹੜੇ ਵਹਿਮ ਭਰਮ ਸੀ ਉਹ ਪ੍ਰਚਲਿਤ ਹੋ ਗਏ ਠੀਕ। ਈਵਨ ਅਸੀਂ ਪਤਾਲਪੁਰੀ ਦੇਖਦੇ ਹਾਂ ਕਿ ਪਤਾਲਪੁਰੀ ਵਿੱਚ ਸਿੱਖ ਸੰਗਤਾਂ ਜਿਹੜੇ ਹਰਿਦੁਆਰ ਛੱਡ ਕੇ ਹੁਣ ਪਤਾਲਪੁਰੀ ਜਾਣ ਲੱਗ ਪਈ, ਉਹ ਗੁਰਦੁਆਰਾ ਉੱਥੇ ਬਕਾਇਦਾ ਉਹਨਾਂ ਪ੍ਰਬੰਧ ਕੀਤਾ ਹੋਇਆ। ਅੱਛਾ ਜੀ, ਜਿਹੜੀ ਕੀਰਤਪੁਰ ਸਾਹਿਬ ਦੀ? ਹਾਂਜੀ, ਕੀਰਤਪੁਰ ਸਾਹਿਬ। ਹਾਂਜੀ, ਅੱਛਾ, ਉਹਨੂੰ ਪਤਾਲਪੁਰੀ ਕਹਿੰਦੇ ਨੇ? ਹਾਂਜੀ, ਪਤਾਲਪੁਰੀ। ਅੱਛਾ ਜੀ, ਅਤੇ ਉੱਥੇ ਬਕਾਇਦਾ ਜਿਹੜਾ ਸਾਰਾ ਕੋਈ ਪ੍ਰਬੰਧ ਕੀਤਾ ਹੋਇਆ ਉੱਥੇ ਉਹਨਾਂ ਨੇ ਹੁਣ। ਰਾਈਟ। ਜਿਸ ਤਰ੍ਹਾਂ ਹਰਿਦੁਆਰ ਪ੍ਰਬੰਧ ਆ ਜੀ, ਇਸੇ ਤਰ੍ਹਾਂ ਹੁਣ ਕੀਰਤਪੁਰ ਜਿਹੜਾ ਉਹਨਾਂ ਨੇ ਸਾਰਾ ਪ੍ਰਬੰਧ ਕੀਤਾ ਆ ਉੱਥੇ। ਰਾਈਟ। ਤੋ ਇਸ ਲਈ ਜਿਹੜੀ ਸਾਡੇ 'ਚ ਨਿਗਾਰ ਆਉਣ ਦਾ ਕਾਰਨ ਕਿ ਅਸੀਂ ਗੁਰੂ ਸਾਹਿਬਾਨ ਦੀ ਜਿਹੜੀਆਂ ਸ਼ਿਕਸ਼ਾਵਾਂ ਸੀਗੀਆਂ ਜੀ, ਅਸੀਂ ਉਹਨਾਂ ਨੂੰ ਨਹੀਂ ਸਮਝ ਸਕੇ ਜਾਂ ਸਮਝਣ ਦਾ ਯਤਨ ਨਹੀਂ ਕੀਤਾ। ਰਾਈਟ। ਇੱਕ ਜਿਹੜਾ ਤੁਸੀਂ ਜ਼ਿਕਰ ਕੀਤਾ, ਸਿੱਖ ਜਦੋਂ ਜੰਗਲ ਚਲੇ ਗਏ ਹਾਲਾਤ ਐਸੇ ਬਣੇ ਸਨ, ਪਰ 500 ਸਾਲ ਕੋਈ ਬਹੁਤਾ ਸਮਾਂ ਨਹੀਂ ਹੁੰਦਾ ਕਿਸੇ ਵੀ ਕੌਮ ਦੇ ਵਿੱਚ, ਲੇਕਿਨ ਉਸ ਸਮੇਂ ਵੀ ਗੁਰੂ ਸਾਹਿਬ ਦੇ ਸਮੇਂ ਤੋਂ ਹੀ ਇਹਨਾਂ ਚੀਜ਼ਾਂ ਦਾ ਵਿਰੋਧ ਹੋ ਰਿਹਾ ਸੀ, ਪਰ ਉਹ ਚੀਜ਼ਾਂ ਭਾਰੂ ਹੋ ਗਈਆਂ ਜਿਨ੍ਹਾਂ ਦਾ ਕਿ ਵਿਰੋਧ ਕੀਤਾ ਜਾ ਰਿਹਾ ਸੀ ਗੁਰੂ ਸਾਹਿਬ ਵੱਲੋਂ। ਇਹਦਾ ਕੀ ਕਾਰਨ, ਕੀ ਤੁਸੀਂ ਸਮਝਦੇ ਹੋ ਕਿ ਕੀ ਅਸੀਂ ਬਾਣੀ ਨੂੰ ਜਿਹੜਾ ਸਿਰਫ ਪੜ੍ਹਨ ਤੱਕ ਸੀਮਤ ਰੱਖ ਦਿੱਤਾ, ਮੱਥੇ ਟੇਕਣ ਤੱਕ ਸੀਮਤ ਰੱਖ ਦਿੱਤਾ, ਇਹ ਮੁੱਖ ਕਾਰਨ ਹੋਇਆ ਵਿਚਾਰਿਆ ਨਹੀਂ ਜਾਂ ਕੋਈ ਹੋਰ ਵੀ ਕਾਰਨ ਹੈਗਾ ਸੀ? ਜਿਹੜਾ ਮੁੱਖ ਕਾਰਨ ਇਹ ਸੀ ਕਿ ਗੁਰੂ ਸਾਹਿਬ ਨੇ ਸਾਨੂੰ ਇੱਕ ਜੀਵਨ ਜਾਚ ਸਮਝਾਈ ਸੀ, ਪਰ ਜਦੋਂ ਸਿੱਖਾਂ ਨੂੰ ਆਪਣੀ ਹੋਂਦ ਬਚਾਉਣ ਲਈ ਜੀ ਸਟਰਗਲ ਕਰਨਾ ਪਿਆ,
ਉਦੋਂ ਜਿਹੜੇ ਸਾਡੇ ਗੁਰਦੁਆਰੇ ਸੀ ਜਿਹੜੀ ਅਸਲ 'ਚ ਧਰਮਸ਼ਾਲਾ ਸੀ ਜੀ ਜਿਹੜੀਆਂ ਕਿ ਪਾਠਸ਼ਾਲਾ ਸੀ ਸਾਡੀਆਂ ਉਹਨਾਂ ਦਾ ਜਿਹੜਾ ਰੂਪ ਢੰਗ ਸੀ ਉਹ ਬਦਲ ਦਿੱਤਾ ਗਿਆ ਉਹਨਾਂ ਨੂੰ ਪੂਜਾ ਸਥਾਨ ਬਣਾ ਦਿੱਤਾ ਗਿਆ ਰਾਈਟ ਹੁਣ ਗੁਰਦੁਆਰੇ ਜਿਹੜੇ ਸਾਡੇ ਉਹ ਪੂਜਾ ਸਥਾਨ ਬਣੇ ਹੋਏ ਆ ਜਿਹੜਾ ਉਹ ਕਨਸੈਪਟ ਗੁਰੂ ਸਾਹਿਬ ਨੇ ਦਿੱਤਾ ਸੀਗਾ ਧਰਮਸ਼ਾਲਾ ਵਾਲਾ ਉਹ ਸਾਡੇ 'ਚੋਂ ਅਲੋਪ ਹੋ ਗਿਆ ਠੀਕ ਔਰ ਜਦੋਂ ਕੋਈ ਵੀ ਧਰਮ ਜਦੋਂ ਆਪਣੇ ਧਾਰਮਿਕ ਸਥਾਨ ਨੂੰ ਪੂਜਾ ਸਥਾਨ ਦਾ ਰੂਪ ਦੇ ਦਿੰਦਾ ਤਾਂ ਉਹਦੇ ਵਿੱਚੋਂ ਅਸਲ ਦਾ ਤਾਤਾ ਉਹ ਗਾਇਬ ਹੋ ਜਾਂਦਾ ਰਾਈਟ ਔਰ ਸਾਡੇ ਨਾਲ ਵੀ ਇਹ ਭਾਣਾ ਵਾਪਰੇ ਆ ਕਿ ਅੱਜ ਸਾਡੇ ਗੁਰਦੁਆਰੇ ਜਿਹੜੇ ਆ ਉਹ ਟੋਟਲੀ ਪੂਜਾ ਸਥਾਨ ਬਣ ਚੁੱਕੇ ਆ ਰਾਈਟ ਔਰ ਅਸੀਂ ਕੋਈ ਵੀ ਮੈਂ ਕਈ ਵਾਰ ਜਿਹੜੇ ਮੱਥਾ ਟੇਕਣ ਆਉਂਦੇ ਉਹਨਾਂ ਨੂੰ ਪੁੱਛਦਾ ਹੁੰਦਾ ਵੀ ਤੁਸੀਂ ਕਿਉਂ ਆਉਂਦੇ ਹੋ ਜੀ ਮੈਂ ਬੱਚਿਆਂ ਨੂੰ ਵੀ ਪੁੱਛਦਾ ਠੀਕ ਤਾਂ ਮੈਨੂੰ ਅਜੇ ਤੱਕ ਕਿਸੇ ਨੇ ਇਹ ਨਹੀਂ ਆਖਿਆ ਕਿ ਮੈਂ ਇਸ ਲਈ ਆਉਂਦਾ ਜਾਂ ਆਉਂਦੀ ਹਾਂ ਕਿ ਮੈਂ ਆ ਕੇ ਇੱਥੇ ਗੁਰੂ ਸਾਹਿਬ ਦੀ ਮੱਤ ਲਵਾਂ ਠੀਕ ਜੇ ਬੱਚਿਆਂ ਨੂੰ ਪੁੱਛੋ ਤਾਂ ਕੋਈ ਕਹਿੰਦਾ ਮੈਨੂੰ ਮੰਮੀ ਡੈਡੀ ਕਹਿੰਦੇ ਚੰਗਾ ਹੁੰਦਾ ਇਸ ਲਈ ਆ ਜਾਂਦਾ ਕਹਿੰਦੇ ਮੈਨੂੰ ਚੰਗਾ ਲੱਗਦਾ ਕੋਈ ਕਹਿੰਦਾ ਟਾਈਮ ਵਿੱਚ ਵਿਹਲਾ ਸੀ ਤਾਂ ਆ ਗਿਆ ਠੀਕ ਮਤਲਬ ਵੱਖੋ ਵੱਖਰੇ ਕਾਰਨ ਦੱਸੇ ਜਾਂਦੇ ਆ ਰਾਈਟ ਪਰ ਉਹ ਜਿਹੜਾ ਅਸਲ ਕਾਰਨ ਆ ਕਿ ਗੁਰਦੁਆਰੇ ਅਸੀਂ ਕਿਉਂ ਆਉਣਾ ਗੁਰੂ ਦੀ ਮੱਤ ਲੈਣ ਲਈ ਆਉਣਾ ਉਹ ਸਾਡੇ ਵਿੱਚੋਂ ਅਲੋਪ ਆ ਅਸੀਂ ਇਹ ਦੱਸਣ ਵਿੱਚ ਫੇਲ ਹੋਏ ਹਾਂ ਜੀ ਕਿ ਅਸਲ ਵਿੱਚ ਗੁਰਦੁਆਰੇ ਅਸੀਂ ਕਿਉਂ ਆਉਣਾ ਮਕਸਦ ਕੀ ਸੀ ਉਹ ਕਾਰਨ ਇਹ ਹੈ ਕਿ ਅਸੀਂ ਉਹਨੂੰ ਪੂਜਾ ਦਾ ਰੂਪ ਪੂਜਾ ਸਥਾਨ ਦਾ ਰੂਪ ਦੇ ਦਿੱਤਾ ਆ ਠੀਕ ਇਸ ਲਈ ਆਮ ਸਿੰਘ ਜਿਹੜਾ ਸਮਝਦਾ ਜਾ ਕਿਵੇਂ ਪਾਠ ਕਰਾ ਲਿਆ ਜਾਂ ਕਰ ਲਿਆ ਦਾਨ ਪੁਣ ਕਰ ਆਏ ਉੱਥੇ ਸੇਵਾ ਕਰ ਆਏ ਲੰਗਰ ਬਣਾ ਲਿਆ ਛਕਾ ਦਿੱਤਾ ਉਸ ਦੇ ਆਮ ਜਿਹੜਾ ਸਿੱਖ ਹੈ ਕਿ ਸੀਮਤ ਰਹਿ ਗਏ ਰਾਈਟ ਸੋ ਮ੍ਰਿਤਕ ਸੰਸਕਾਰਾਂ ਦੇ ਉੱਤੇ ਵੀ ਆਫ ਕੋਰਸ ਕਿਉਂਕਿ ਜਿਸ ਤਰ੍ਹਾਂ ਬਾਕੀਆਂ ਚੀਜ਼ਾਂ 'ਚ ਨਿਖਾਰ ਆਇਆ ਇਸ ਚੀਜ਼ ਵਿੱਚ ਵੀ ਜਿਹੜੇ ਸਾਹਿਬਾਂ ਜਿਹੜੀ ਚੀਜ਼ਾਂ ਤੋਂ ਗੁਰੂ ਸਾਹਿਬ ਨੇ ਵਰਜਿਤ ਕੀਤਾ ਸੀ ਉਹੀ ਚੀਜ਼ਾਂ 'ਚ ਪ੍ਰਚਲਿਤ ਹੋ ਗਈਆਂ ਉਹ ਕਿਉਂਕਿ ਤੁਸੀਂ ਵੀ ਐਜ਼ ਅ ਪ੍ਰੀਸਟ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਕੰਮ ਕਰਦੇ ਹੋ ਵੇਖਦੇ ਹੋ ਬਹੁਤ ਸਾਰੇ ਅਰਦਾਸਾਂ ਵੀ ਪਰਫਾਰਮ ਕਰਦੇ ਹੈਗੇ ਹੋ ਅਤੇ ਇੱਥੇ ਸਾਨੂੰ ਅੱਜ ਸੁਚੇਤ ਕਰੋ ਕਿ ਗੁਰਬਾਣੀ ਅਨੁਸਾਰ ਜਾਂ ਸਿੱਖ ਰਹਿਤ ਮਰਿਆਦਾ ਅਨੁਸਾਰ ਵੀ ਜੋ ਸਾਨੂੰ ਦੱਸਿਆ ਗਿਆ ਹੈ ਕਿਹੜੀਆਂ ਕਿਹੜੀਆਂ ਚੀਜ਼ਾਂ ਸਾਨੂੰ ਧਿਆਨ ਰੱਖਣਾ ਚਾਹੀਦਾ ਜਦੋਂ ਅੰਤਮ ਸੰਸਕਾਰ ਦੇ ਸਮੇਂ ਕੁਛ ਅਸੀਂ ਕਰਨਾ ਹੁੰਦਾ ਹੈਗਾ ਦੇਖੋ ਪਹਿਲੀ ਗੱਲ ਜਿਹੜੀ ਆ ਕਿ ਸਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਆ ਕਿ ਜਦੋਂ ਸਾਡਾ ਪਰਿਵਾਰ 'ਚ ਕੋਈ ਮੈਂਬਰ ਚੜ੍ਹਾਈ ਕਰਦਾ ਅਕਾਲ ਚਲਾਣਾ ਕਰਦਾ ਜੀ ਤਾਂ ਜਿਹੜਾ ਸਾਡੇ ਵਿੱਚ ਇਹ ਵਿਸ਼ਵਾਸ ਨਹੀਂ ਕਿ ਜਿਹੜਾ ਅਸੀਂ ਉਹਦੇ ਪਿੱਛੇ ਪਾਠ ਕਰਦੇ ਹਾਂ ਕਰਦੇ ਤਾਂ ਘੱਟ ਹੀ ਹਾਂ ਕਰਾਉਂਦੇ ਹਾਂ ਜੀ ਪਰ ਇਹਦਾ ਜਿਹੜਾ ਸੰਬੰਧ ਆ ਇਸ ਲਈ ਕਰਾਈਦਾ ਸੀ ਕਿ ਤਾਂ ਕਿ ਸਾਡਾ ਮਨ ਡਵਾਂਡੋਲ ਹੋ ਜਾਣਾ ਸੁਭਾਵਿਕ ਆ ਰਾਈਟ ਜਦੋਂ ਸਾਡੇ ਪਰਿਵਾਰਕ ਜੀ ਕੋਈ ਵਿਛੜਦਾ ਸਾਡਾ ਸੱਜਣ ਪਿਆਰਾ ਜੀ ਅਸੀਂ ਹਿਊਮਨ ਬੀਇੰਗ ਦੇ ਨਾਤੇ ਸਾਡਾ ਡਾਵਾਂਡੋਲ ਹੋ ਜਾਣਾ ਸੁਭਾਵਿਕ ਆ ਰਾਈਟ ਔਰ ਉਸ ਸਮੇਂ ਆਪਣੇ ਆਪ ਨੂੰ ਅਡੋਰ ਰੱਖਣ ਲਈ ਗੁਰੂ ਦੀ ਮੱਤ ਲੈਣ ਲਈ ਜੀ ਆਪਣੇ ਆਪ ਨੂੰ ਰੱਬ ਦੀ ਰਜ਼ਾ ਵਿੱਚ ਲਿਆਉਣ ਲਈ ਵਾਹਿਗੁਰੂ ਦੇ ਸਿਸਟਮ ਨੂੰ ਸਮਝਣ ਲਈ ਜੀ ਅਸੀਂ ਗੁਰੂ ਦਾ ਆਸਰਾ ਲੈਂਦੇ ਹਾਂ ਜੀ ਕਿਉਂਕਿ ਸਾਡੇ ਜਿਹੜੇ ਆਮ ਤੌਰ 'ਤੇ ਸਾਡੇ ਜਿਹੜੇ ਰਸਮੋ ਰਿਵਾਜ਼ ਆ ਉਹ ਕੁਝ ਇਸ ਤਰ੍ਹਾਂ ਦੇ ਆ ਕਿ ਅਸੀਂ ਬੰਦੇ ਨੂੰ ਅਡੋਲ ਕਰਨ ਦੀ ਬਜਾਏ ਡੁਲਾ ਦਿੰਦੇ ਹਾਂ ਜੀ ਜਿਸ ਤਰ੍ਹਾਂ ਉਦਾਹਰਨ ਦੇ ਤੌਰ 'ਤੇ ਕਿਸੇ ਦੀ ਬੱਚੇ ਦੀ ਡੈਥ ਹੋ ਜਾਂਦੀ ਆ ਤਾਂ ਅਸੀਂ ਜਾ ਕੇ ਸਿੱਧਾ ਜਾ ਕੇ ਕਹਿੰਦੇ ਹਾਂ ਜੀ ਇਹ ਬਹੁਤ ਮਾੜਾ ਜਿਹੜੇ ਮਾਪਿਆਂ ਨੂੰ ਆਪਣੇ ਬੱਚਿਆਂ ਦਾ ਮੋਢਾ ਦੇਣਾ ਪਵੇ ਉਹ ਬੜੇ ਅਭਾਗੇ ਆ ਜੀ ਰਾਈਟ ਬੱਚੇ ਸਾਡੇ ਤਾਂ ਮਾਪਿਆਂ ਨੂੰ ਮੋਢਾ ਦੇਣ ਲਈ ਹੁੰਦੇ ਆ ਅਸੀਂ ਆਪਣੇ ਵੱਲੋਂ ਤਾਂ ਹਮਦਰਦੀ ਕਰ ਰਹੇ ਹੁੰਦੇ ਹਾਂ ਰਾਈਟ ਪਰ ਅਸੀਂ ਇਹ ਨਹੀਂ ਸਮਝਦੇ ਕਿ ਸਾਡੀ ਇਸ ਹਮਦਰਦੀ ਨਾਲ ਉਹ ਜਿਹੜਾ ਅੱਗੇ ਹੀ ਟੁੱਟ ਚੁੱਕਾ ਪਰਿਵਾਰ ਆ ਹੋਰ ਟੁੱਟ ਜਾ ਉਹਦੇ ਉੱਤੇ ਕੀ ਬੀਤਦੀ ਆ ਰਾਈਟ ਮੈਂ ਸਾਡੇ ਜਿਹੜਾ ਸਿਸਟਮ ਆ ਜਿਹੜਾ ਅਸੀਂ ਜਾਣੇ ਅਣਜਾਣੇ ਬੰਦੇ ਨੂੰ ਹੋਰ ਡੁਲਾ ਦਿੰਦੇ ਹਾਂ ਰਾਈਟ ਅਤੇ ਲਈ ਸਾਨੂੰ ਐਸੇ ਸਮੇਂ ਸਾਨੂੰ ਸੱਚੇ ਸਹਾਰੇ ਦੀ ਲੋੜ ਹੁੰਦੀ ਆ ਔਰ ਗੁਰਬਾਣੀ ਸਾਨੂੰ ਉਹ ਸਹਾਰਾ ਦਿੰਦੀ ਆ ਜੀ ਪਰ ਅਸੀਂ ਸਮਝ ਲਿਆ ਕਿ ਇਹ ਜਿਹੜੀ ਬਾਣੀ ਜਿਹੜਾ ਆਦਮੀ ਚਲਾ ਗਿਆ ਭਾਵੇਂ ਉਹ ਕਿੰਨਾ ਵੀ ਕਰਪਟ ਸੀ ਬੇਈਮਾਨ ਸੀ ਸਮਝਦੇ ਹਾਂ ਕਿ ਹੁਣ ਅਸੀਂ ਅਰਦਾਸ ਕਰਾ ਲਈ ਪਾਠ ਕਰਾਈ ਬਸ ਕਲਿਆਣ ਹੋ ਗਈ ਪਰ ਉਹਦੇ ਵਿੱਚ ਵੀ ਇਹੀ ਕਿਹਾ ਜਾਂਦਾ ਜੀ ਅਰਦਾਸ ਦੇ ਸਮੇਂ ਕਿ ਪੜ੍ਹਿਆ ਹੋਇਆ ਪਾਠ ਦਾ ਲਾਹਾ ਜਿਹੜਾ ਹੈ ਉਹ ਵਿਛੜੀ ਹੋਈ ਆਤਮਾ ਨੂੰ ਮਿਲੇ ਇਹ ਜਿਉਂਦੇ ਜੀਵ 'ਤੇ ਕੋਈ ਮਿਲਿਆ ਨਹੀਂ ਅਤੇ ਮਰ ਕੇ ਕਿੱਥੋਂ ਵੀ ਲਾਹਾ ਮਿਲ ਜਾਣਾ ਹੈਗਾ ਦੇਖੋ ਇਹ ਸਾਡੀ ਅਗਿਆਨਤਾ ਸਾਡੀ ਜਿਹੜੀ ਕਿਉਂਕਿ ਸਾਡੀ ਮੋਸਟਲੀ ਜਿਹੜੀ ਸਾਡੇ ਕਿਉਂਕਿ ਅਸੀਂ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਸੀ ਜੀ ਪਰ ਅਸੀਂ ਇਹ ਸਮਝ ਲਿਆ ਸ਼ਾਇਦ ਜਿਹੜਾ ਗੁਰਦੁਆਰੇ ਗ੍ਰੰਥੀ ਹੋਵੇ ਜਿਹਨੂੰ ਕਿ ਹੋਰ ਕੰਮ ਕੋਈ ਨਹੀਂ ਮਿਲਦਾ ਅਸੀਂ ਕਹਿੰਦੇ ਚਲੋ ਹੋਰ ਨਹੀਂ ਕੰਮ ਕੋਈ ਤਾਂ ਗੁਰਦੁਆਰੇ ਆ ਜਾ ਠੀਕ ਅਤੇ ਇਸ ਲਈ ਜਿਹੜੇ ਬੰਦੇ ਗੁਰਦੁਆਰਾ ਸਾਹਿਬ ਸੇਵਾਵਾਂ ਨਿਭਾ ਰਹੇ ਹਨ ਜ਼ਿਆਦਾਤਰ ਅਜੇ ਵੀ ਪਹਿਲਾਂ ਤਾਂ ਸੀ ਅਜੇ ਵੀ ਸਟਿਲ ਰਾਈਟ ਜ਼ਿਆਦਾਤਰ ਉਹ ਆ ਜਿਹਨਾਂ ਨੂੰ ਗੁਰਬਾਣੀ ਬਾਰੇ ਕੋਈ ਪਤਾ ਨਹੀਂ ਗੁਰਮਤਿ ਦੇ ਜੀਵਨ ਯੁਗਤ ਕੀ ਹੈ ਗੁਰਬਾਣੀ ਦਾ ਸਿਧਾਂਤ ਕੀ ਹੈ ਗੁਰੂ ਸਾਹਿਬ ਨੇ ਸਾਨੂੰ ਕਿਹੋ ਜਿਹੀ ਜੀਵਨ ਜਾਚ ਸਿਖਾਈ ਹੈ ਰਾਈਟ ਜ਼ਿਆਦਾਤਰ ਉਹ ਨਿਰਭਰ ਕਰਦੇ ਆ ਜਿਹੜੇ ਪ੍ਰਬੰਧਕ ਸਾਹਿਬਾਨ ਜੋ ਉਹਨਾਂ ਨੂੰ ਕਹਿ ਦਿੰਦੇ ਆ ਜੋ ਉੱਥੇ ਚੱਲ ਰਿਹਾ ਉਹ ਕਹਿੰਦੇ ਵੀ ਭਾਈ ਤੁਸੀਂ ਵੀ ਇੱਦਾਂ ਕਰਨਾ ਠੀਕ ਵੀ ਲੋਕ ਨਾਰਾਜ਼ ਨਹੀਂ ਹੋਣੇ ਚਾਹੀਦੇ ਇਸ ਲਈ ਉਹ ਵੀ ਸੋਚਦੇ ਆ ਕਿ ਪ੍ਰਬੰਧਕ ਖੁਸ਼ ਅਤੇ ਰੱਬ ਖੁਸ਼ ਠੀਕ ਉਹਨਾਂ ਦੀ ਸੋਚ ਬਣੀ ਹੋਈ ਆ ਇਸ ਲਈ ਉਹ ਵੀ ਆਮ ਤੌਰ 'ਤੇ ਜੋ ਚਾਹੁੰਦੇ ਆ ਜੋ ਉਹਨਾਂ ਨੂੰ ਪ੍ਰਬੰਧਕ ਸਾਹਿਬਾਨ ਆਖਦੇ ਆ ਰਾਈਟ ਕਿ ਬਈ ਤੁਸੀਂ ਆਹ ਸ਼ਬਦ ਵਰਤਨੇ ਆ ਬਸ ਉਹ ਉਹੀ ਸ਼ਬਦ ਵਰਤਨ ਦੀ ਕੋਸ਼ਿਸ਼ ਕਰਦੇ ਆ ਜਦਕਿ ਇਹ ਬੜਾ ਸਪਸ਼ਟ ਸਿਧਾਂਤ ਹੈ ਗੁਰਮਤਿ ਦਾ ਕਿ ਆਪਣੇ ਹੱਥੀਂ ਆਪਣਾ ਆਪੇ ਹੀ ਕਾਸੁਵਾਰੀ ਹੈ ਜੀ ਜੇਕਰ ਮੈਂ ਆਪਣੇ ਜੀਵਨ ਜਿਉਂਦੇ ਜੀ ਕੁਝ ਨਹੀਂ ਕੀਤਾ
तो मेरे वगरू मेरे वर्गे अरदास करना किसी की कल्याण की हो जूगी। बिल्कुल। फिर दूजी गल कि गुरु साहब ने सानू जीवन मुक्त का संकल्प समझाया, जेकर असी अपने जीवदे जी उस समय सफलिया नहीं कर सके जी, बाणी का फल प्राप्त नहीं कर सके, तो जिहड़े असी जीवदे जी जिहड़ी चीज़ असी चाही नहीं, साडी चाहत ही नहीं रही, तो मरण मगरों मेरे कहने या तुहाडे कहने उन्हूं की मिल जूगा। बिल्कुल, ये सब तो वड्डी मनमत यह होंगी उत्थे, मतलब साडी जिहड़ी ये मनमत का मुढ़ बज गया इत्थे ठीक, कि सानूं एक झूठी जी तसली मिल जाती है, असीं सोचते हैं बस हुण इत्थे अरदास हो गई आ, पाठ हो गई आ, बस साडा जिहड़ा परिवार जी विछड़िया बस ये सारा फल उन्हूं मिल गया, जबकि गुरु साहब ने सानूं समझाया कि फल इदां किसी नूं नहीं दिता जा सकता ठीक, जिस तरह मैं भुख लगी आ प्रशादा मैं छकूँगा मेरी भुख दूर होनी आ, बिल्कुल मेरे प्रशाद छकन नाल तुहाडी भुख दूर नहीं होनी राइट, तो गुरु साहब ने कहा कि यह जिहड़ा भोजन है खुद छकन की लोड़ है, तो इसलिए साडे विच जिहड़ी आ पहली जिहड़ी मैं समझदा कि मनमत दा दौर प्रारंभ होया जी, वह इहो जिही शब्दावली तों होया कि जिहड़ा सी महात्म जिहड़ा सीगा वह पहुँचाउण लग पए राइट, और इहदे नाल ही होर गल्लां जिहड़ियां तुर पईआं, साडे विच दिनों दिन जिहड़ा निखार आउण दी बजाए निगार आउंदा जा रहा है राइट, और अज जिहड़ा पाठ है असीं पाठ वह वैसे एक रस्म बना ली, और मैनूं तां कई वार ऐसा वेखण नूं मौका मिलिया कि कई वार दो दिन तीन दिन परिवार चाहता कि तुम भोग पा दो जी ठीक, मतलब अखंड पाठ से चलो साडा मुकर्रर किया समा साडे च यह वहम बन गया प्रचलित हो गया कि 48 घंटे पैना चाहिए राइट, बई कोई रुकावट नहीं आनी चाहिए, पर इवन कि सहज पाठ जो अखंड पाठ नालों पहला किए जाते हैं राइट, जबकि उसका सिद्धांत कुछ होर है कुछ जी, मतलब होर गलबात करने जी ले लें एक छोटी जी ब्रेक, वापस आके आप जी होर थोड़ा जहा चानना पाओ कि मनमत जो अज भारू हो रही ने साडे ते अंतिम संस्कार के समय इस ब्रेक तो बाद।